हाँ जी, सत श्री अकाल जी। जिवें कि तुहानू पता ही है भी अज डांगो दा जिहड़ा टूरनामेंट चल रहा वा, ते उत्थे आपां 40 प्लस दा जिहड़ा मैच खेडण लई जा रहे आ। मैं ते मनदीप भाई पिंडों तुर पए आ, ते बाकी दे जिहड़े आपणे सीनियर प्लेयर आ सारे उह जिराउं वेट कर रहे आ। ते आपां पहुंचदे आ उत्थे डांगो, ते देखदे आ अज दाते दे की रंग आ, किवें दा मैच आ जिहड़ा चलूगा। ते सैमी फाइनल चल रहा, पहला उत्थे नंगल खुरद ਅਤੇ ਸੌਲੀ ਦਾ ਇੱਕ ਹਾਫ ਹੋ ਚੁੱਕਿਆ, ਜਿਹੜਾ ਬੜਾ ਜ਼ਬਰਦਸਤ ਮੈਚ ਚੱਲ ਰਿਹਾ, ਦੋ ਦੋ ਗੋਲਾਂ ਤੇ ਬਰਾਬਰ ਆ। ਤੇ ਬਾਕੀ YFC ਡਾਂਗੋ ਵੀ ਅੱਜ ਕਹਿੰਦੇ ਪੂਰੀ ਤਕੜੀ ਟੀਮ ਤਿਆਰ ਕੀਤੀ ਹੋਈ ਆ ਉਹਨਾਂ ਨੇ ਵੀ, ਉਧਰੋਂ ਸਾਰੇ ਮਤਲਬ ਕਿ ਜਿਵੇਂ ਭੀਰੀ ਬਾਈ ਪੱਲਾ, ਉਧਰਲੇ ਤਕੜੇ ਤਕੜੇ ਪਲੇਅਰ ਆ ਜਿਹੜੇ ਡਾਂਗੋ ਦੇ ਵਿੱਚ ਉਹ ਖੇਡਣੇ ਆ। ਬਾਕੀ ਤੁਹਾਨੂੰ ਪਤਾ ਹੀ ਆ ਵੀ ਬੂਟਾ, ਬੀਰਾ, ਦੀਪਾ ਸਾਰੇ ਜਿਹੜੇ ਡਾਂਗੋ ਦੇ ਪਲੇਅਰ ਆ, ਸਾਰੇ ਟੌਪ ਪਰਫਾਰਮੈਂਸ ਹੀ ਆ। ਤੇ ਇਧਰੋਂ ਆਪਣੀ ਟੀਮ ਵੀ ਤਿਆਰ ਆ ਸਾਰੀ, ਆਪਣੇ ਨਾਲ ਮੁੱਲਾਪੁਰ ਵਾਲੇ ਭਾਈਏ ਹੁਣੀ ਗੋਲਡੀ ਗਾਲਵ, ਤੇ ਮਨਦੀਪ ਸਲਾਚੀ ਵੀਰ ਹੁਣੀ ਆਪਣੇ ਫਰੀਦਕੋਟ ਵਾਲੇ ਉਹਨਾਂ ਦੇ ਨਾਲ, ਤੇ ਬਾਕੀ ਡਾਕਟਰ ਹੁਣੀ ਕੋਠੇਰਾਣਾ ਵਾਲੇ, ਦੀਪਾ, ਸੀਤਾ, ਪੰਮਾ ਜਗਰਾਓਂ, ਤੇ ਦੋ ਜਾਣੇ ਅਸੀਂ, ਬਾਕੀ ਵੀ ਜਿੰਨੇ ਵੀ ਪਲੇਅਰ ਹੋਰ, ਮੱਲੀ ਬਾਈ ਹੁਣੀ, ਕਿੰਨੇ ਜਾਣੇ ਹੈਗੇ ਸਾਡੇ ਕੋਲੇ, ਸਾਰੇ ਅਸੀਂ ਪਹੁੰਚਣ ਲੱਗੇ ਹਾਂ। ਤੇ ਆਪਾਂ ਦੇਖਦੇ ਹਾਂ ਬਾਕੀ ਗੱਲਾਂ ਬਾਤਾਂ ਕਰਦੇ ਹਾਂ ਉੱਥੇ ਪਹੁੰਚ ਕੇ। ਤੇ ਅਸੀਂ ਹੁਣ ਸ਼ੇਰਪੁਰਾ ਚੌਂਕ ਦੇ ਵਿੱਚ ਪਹੁੰਚ ਚੁੱਕੇ ਹਾਂ, ਕੁਛ ਪਲੇਅਰ ਆਪਣੇ ਇੱਥੇ ਹੋਣਗੇ, ਤੇ ਇਹਨਾਂ ਨਾਲ ਕਰਦੇ ਹਾਂ ਬੈਠ ਕੇ ਗੱਲਾਂ ਬਾਤਾਂ ਜੀ, ਫਿਰ ਮਿਲਦੇ ਹਾਂ ਤੁਹਾਨੂੰ ਜਲਦੀ। ਆਪਾਂ ਹੁਣ ਜਗਰਾਓਂ ਦੇ ਜਿਹੜਾ ਸ਼ੇਰਪੁਰਾ ਚੌਂਕ ਆ ਉੱਥੇ ਪਹੁੰਚ ਚੁੱਕੇ ਹਾਂ। ਇੱਥੇ ਸਭ ਤੋਂ ਪ੍ਰਸਿੱਧ ਜਿਹੜੀ ਚੀਜ਼ ਆ ਉਹ ਹੈਗਾ ਸਕੂਟਰ ਬਾਜ਼ਾਰ ਸ਼ੇਰਪੁਰ ਚੌਂਕ ਦਾ। ਤੁਸੀਂ ਦੇਖ ਸਕਦੇ ਹਾਂ ਵੀ ਉਹ ਕਿੱਥੇ ਤੱਕ ਸਕੂਟਰ ਮੋਟਰਸਾਈਕਲ, ਇਹਨੂੰ ਸਕੂਟਰ ਬਾਜ਼ਾਰ ਕਿਹਾ ਜਾਂਦਾ, ਨਾਮ ਦਾ ਮਸ਼ਹੂਰ ਆ ਸ਼ੇਰਪੁਰਾ ਚੌਂਕ ਜਗਰਾਓਂ। ਇਹ ਤੁਸੀਂ ਦੇਖ ਸਕਦੇ ਹਾਂ ਸਾਰੇ ਇੱਥੇ ਗੱਡੀਆਂ, ਜਿਵੇਂ ਕਹਿੰਦੇ ਹੁੰਦੇ ਆ ਸਕੂਟਰ ਮੋਟਰਸਾਈਕਲ ਭਰਿਆ ਪਿਆ ਇਹ ਸਾਰਾ ਸ਼ੇਰਪੁਰਾ ਚੌਂਕ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਇਹਨੂੰ। ਅਤੇ ਇਹ ਵੀ ਆਪਣੀ ਕਲਿੱਪ ਦਾ ਹਿੱਸਾ ਜਿਹੜੇ ਅੱਜ ਬਣਨਗੇ, ਕਿਉਂਕਿ ਆਪਾਂ ਜਿੱਥੇ ਪਲੇਅਰ ਆ ਜਿਹੜੇ ਇੱਥੇ ਆਪਣੇ ਗਾਲਵ ਸਕੂਟਰ ਬਾਜ਼ਾਰ ਤੋਂ ਡਾਕਟਰ ਜਿਹਨੂੰ ਭਾਟੀਏ ਦੇ ਨਾਮ ਨਾਲ ਜਾਣਦੇ ਅੱਜ ਕੱਲ੍ਹ, ਅਤੇ ਬਾਕੀ ਦੇ ਪਲੇਅਰ ਵੀ ਪਹੁੰਚ ਰਹੇ ਆ ਇੱਥੇ। ਮਿਲਦੇ ਹਾਂ ਜੀ ਬਾਕੀ ਸਾਰਿਆਂ ਨੂੰ। ਲਓ ਜੀ, ਪਹਿਲਾ ਸੈਮੀਫਾਈਨਲ ਆ ਜਿਹੜਾ, ਦੋ ਦੋ ਗੋਲਾਂ 'ਤੇ ਬਰਾਬਰ ਰਹਿ ਗਿਆ। ਮੈਨੂੰ ਲੱਗਦਾ ਵੀ ਇਹਦੀਆਂ ਪਰਾਂਟੀਆਂ ਜਿਹੜੀਆਂ ਸ਼ਾਇਦ ਨਾ ਲੱਗਣ, ਹੋ ਸਕਦਾ ਵੀ ਟਾਈਮ ਦਿੱਤਾ ਜਾਵੇ, ਕਿਉਂਕਿ ਦੋ ਸੈਮੀਫਾਈਨਲ ਹੀ ਮੈਚ ਅੱਜ। ਅਤੇ ਪਹਿਲਾ ਮੈਚ ਆ ਜਿਹੜਾ ਦੋ ਦੋ ਗੋਲਾਂ ਨਾਲ ਬਰਾਬਰ, ਅਤੇ ਦੇਖਦੇ ਹਾਂ ਕਮੇਟੀ ਦਾ ਕੀ ਨਿਰਣੇ ਆ ਵੀ 10-10 ਮਿੰਟ ਜਾਂ ਪਰਾਂਟੀ ਕਿੱਕਾ ਲਵਾਉਂਦੇ। ਇਹ ਚੱਲ ਰਿਹਾ ਜੀ ਲਾਈਵ ਫੁੱਟਬਾਲ ਕ੍ਰਿਕਟ ਅਪਡੇਟ ਸੁਖਦੀਪ ਟੀਵੀ। ਕੋਈ ਗੱਲ ਨੀ, ਸੈਮੀ ਵਾਲੇ ਕਿ ਲਾਏ ਵਾਲੇ ਦਿੱਤੇ ਜਾਣੇ ਆ ਬਈ। ਵਾਹ, ਸਾਈਕਲ ਕਹਿੰਦੇ ਵੱਖੋ ਵੱਖਰੇ ਆ। ਬਾਕੀ ਡਾਂਗੋ ਪਹੁੰਚ ਚੁੱਕੇ ਇੱਧਰ, ਤੇ ਕੁੜੀਆਂ ਦਾ ਜਿਹੜਾ ਦੀਪਾ ਕਿੱਥੇ ਦੀ ਪਿਆ ਵੀ, ਤੇ ਉਧਰ ਜਿਹੜੇ ਬੈਸਟ ਪਲੇਅਰ ਜਾ ਰਹੇ ਆ। ਪਹਿਲਾ ਜਿਹੜਾ ਸਾਈਕਲ ਦਿੱਤਾ ਜਾ ਰਿਹਾ ਹੈ ਵੀਰ ਟਰਾਵੋ ਗਿਫਾ, ਮੇਰੇ ਵੀਰੋ ਕਹਿੰਦੇ ਅੱਜ ਦੇ ਸਰ ਟੂਰਨਾਮੈਂਟ ਦਾ ਪਹਿਲਾ ਕਹਿੰਦੇ ਮੇਰੇ ਵੀਰੋ ਬੈਸਟ ਪਲੇਅਰ ਚੁਣਿਆ ਗਿਆ, ਤਾੜੀ ਮਾਰਦੇ ਮੁੰਡੇ ਦੇ ਲਈ ਵੱਡੀ ਸਾਰੀ। ਔਰ ਕਹਿੰਦੇ ਨਵੀਂ ਉਮਰ ਦਾ ਪਲੇਅਰ ਮੇਰੇ ਵੀਰੋ, ਔਰ ਅੱਜ ਦੇ ਕਹਿੰਦੇ ਸਿਖੇੜ ਮੇਲੇ ਦਾ, ਔਰ ਮੇਰੇ ਵੀਰੋ ਕਹਿੰਦੇ ਜਿਹੜਾ ਪਹਿਲਾ ਕਹਿੰਦੇ ਬੈਸਟ ਪਲੇਅਰ ਆ ਔਰ ਚੁਣਿਆ ਗਿਆ ਸਰਦਾਰ ਮੁੰਡਾ ਨਵੀਂ ਉਮਰ ਦਾ, ਔਰ ਕਹਿੰਦੇ ਮੇਰੇ ਵੀਰੋ ਜਿਹੜਾ ਬੈਸਟ ਪਲੇਅਰ ਆ ਔਰ ਸਾਈਕਲ ਦਾ ਕਹਿੰਦੇ ਮੇਰੇ ਵੀਰੋ ਜੇ ਤੁਰਿਆ ਲੱਗੀ ਵੱਡੀ ਮੁਬਾਰਕ ਵਾਪਸ ਛੋਟੇ ਵੀਰ। ਅੱਜ ਦੇ ਇਸ ਗੇੜੀ ਦੀ ਮੇਰੇ ਵੀਰੋ ਖੇਡ ਮੇਲੇ ਦਾ ਬੈਸਟ ਪਲੇਅਰ ਹਰਮਨ ਸਹੌਲੀ ਪਿੰਡ ਵਾਲਾ, ਤਾੜੀ ਮਾਰਦੇ ਮੁੰਡੇ ਦੇ ਲਈ ਵੱਡੀ ਸਾਰੀ। ਬਹੁਤ ਵਧੀਆ ਕਹਿੰਦੇ ਟੀਮ ਨੇ ਪ੍ਰਦਰਸ਼ਨ ਕੀਤਾ, ਤੇ ਸਾਈਕਲ ਦਾ ਮੁੰਡਾ ਮੇਰੇ ਵੀਰੋ ਕਹਿੰਦੇ ਜੇ ਪੂਰਿਆ ਹਰਮਨ ਮੇਰੇ ਵੀਰੋ ਕਹਿੰਦੇ ਸਹੌਲੀ ਪਿੰਡ ਵਾਲਾ
और बड़ी के लिए मुबारकबाद है साढ़े के लिए सुवीर और जिन्हें कहने बहुत सोहना प्रदर्शन किया है। बाकी कुड़ी मेला तो सिवी कि लगे दो गल आप करेंगे तेरे जिदा हर रोज ही खेड मेलिया तो खेलते हो पांच सैकल रखे गए और पढ़ाई भी सोहनी रखी है क्वार्टर वाली टीमों के लिए भी सेमी वाली टीमों के लिए भी कि टूरनामेंट लगे प्रबंध कि लगे दो गल जरूर आप सारे भीर साझी करेंगे। टूरनामेंट पूरा हरेक टीम को कुछ कई मैच कराया भाई उन्होंने हरेक टीम ने मैच भी एस्टिमेट किए भाई भाई बहुत बढ़िया सारा कुछ बाकी जिदा टाइम टूम दिता है समय बारे दस दिता अक्सर देख रहे टूरनामेंटा से टीम समय करके चक्कर पै जाता भी समा वधिया टाइम दिता है टीमों को टाइम पूरा वधिया टीम बस भी ला भी एक ताड़ी जोड़ के हूं टांग वाले मुंडिया और सिरे का मेला करवा देता है फाइनल मैच वाली टीम ही रेडी हो जाए पांच मिनट के अंदर अंदर फाइनल मैच डंगल खुर्द से वाई एफ सी डांगो पांच मिनट के अंदर दोनों टीम रेडी हो जाए जी मार दो यार भाई बहुत शानदार जा बहुत है भाई बहुत बहुत धन्यवाद इस वीर का भी हम लड़ी बच्चे सैर दे रमने लाया बोल्ट मोटरसाइकिल बाहर कर ली करतब हो गया है और ये वीर हम चक्कर लावेगे तो बनता मान सम्मान ਜੱਗੂ ਵਾਲੀ ਪਾਸਾ ਦੇ ਨਾਲ ਹੋਣਗੇ ਸਾਡੇ ਵੀਰ ਦੇ ਪਤਾ ਆਲੀਆ ਤੇ ਭਰਾ ਸਾਡਾ ਕਹਿੰਦੇ ਵੀ ਲਾਈਵ ਰੱਖ ਰਿਹਾ ਹੈ ਔਰ ਦੋਨਾਂ ਪਾਸੇ ਜੇ ਝਾਤ ਮਾਰੀਏ ਕਹਿੰਦੇ ਗਰਾਊਂਡ ਦੇ ਚਾਰ ਸਪੇਰੇ ਮੇਰੇ ਵੀਰੋ ਵੱਡਾ ਕਹਿੰਦੇ ਕੱਥਿਆ ਹੋਇਆ ਮੇਰੇ ਵੀਰੋ ਮੇਲਾ ਪੂਰਾ ਭਰਿਆ ਹੋਇਆ ਡਾਂਗੂ ਦਾ डांगों का नंगल खुर्द का मैच चल रहा वाई एफ सी डांगो तो नंगल खुर्द पूरा पटाके जी दर्शक मीह पूरा पै रहा जमा एन क्योंकि बारिश हो रही है भी पर दर्शक भी करके जो प्राने की लाइन तक रहे भीर मैं जानकारी लिए दसदा है भी क्योंकि बारिश हो रही है कवर करते कैमरा की बार इधर उधर हो रहा बारिश करके थोड़ी दिक्कत आ रही है ये भी जरा डांगो की टीम और भावे नंगल की टीम भावे मेरे भीरो टीम होने डांग भी उधर साढ़े बलदेव सिंह जी गोल के नाल सा भरा बहुत वधिया पूरा पटाकेदार मैच आ जी नंगल खुर्द वाई एफ सी डांगो के विचकार चल रहा डांगो के टूरनामेंट का फाइनल मैच आ
ਦਰਸ਼ਕਾਂ ਦਾ ਦੋਨਾਂ ਟੀਮਾਂ ਤੋਂ ਜਿਹੜੀ ਵੀ ਟੀਮ ਆਠਾ ਮਾਰਦਾ ਕੱਟ ਗੋਲ ਕਰਦੀ ਹੈ ਮੀਂਹ ਪੈ ਰਿਹਾ ਬਹੁਤ ਮੰਗਲਾਂ ਤੋਂ ਮੋਟੀ ਕਣੀ ਹੈ ਤੇ ਹੈ ਵੀ ਸਿਆਣਾ ਦਾ ਜਿਵੇਂ ਕਹਿੰਦੇ ਹੁੰਦੇ ਪਰ ਫੁੱਟਬਾਲ ਨੂੰ ਪਿਆਰ ਕਰਨ ਵਾਲੇ ਬਹੁਤ ਖੁਸ਼ ਹੋਏ ਆ ਇਨਾਮ ਦਿੱਤਾ ਜਾਵੇਗਾ ਦਰਸ਼ਕਾਂ ਨੇ ਬੱਲੇ ਬੱਲੇ ਕਰਵਾਈ ਹੋਈ ਹੈ ਪੂਰਾ ਰੌਲਾ ਹੈ ਪੱਟੇ ਚੱਕੇ ਪਏ ਆ ਜਾਨੀ ਕਿ ਬਾਸੂਦੇਵ ਤੱਕੜ ਪੱਪੂਵਾਲ ਵੱਲੋਂ टूरनामेंट कमेटी दी समय बारे जिदा सारे प्रबंध करे असीं जरूर जानकारी दिओ सानू बहुत वधिया टूरनामेंट जी टाइम का भी ऊं भी समय का भी बहुत चढ़ाया इन्हां कमेटियां ने पूरा साल एक यार ताड़ी मार दो फिर कमेटी वालों के नाते हाजी उधर साइकिल लैनी ताड़ी भी उधर साइकिल के नाल उधर मेरे वीरो कहने $50 कनेडा थोड़ा थोड़ा बचियो कोई गल नहीं साढ़े लिए भी सम्मान ने थोड़े बारे भी सोचे है कमेटी वाले ने बाकी जिते गोपी भरा होनी कहने पिंड का ख्याल रखते नानके का भी ख्याल रखा जाए तो कि नानके पिंड की कहने टीम मेरे भीरों फिरती सी और इधर कहने मेरे भीरों नंगा वाला तारी कहने मेरे भीरों फाइनल मैच का बेस्ट प्लेयर और सैकड़ों ने रही दिता जा रहा है बहुत बहुत मैं धन्यवाद करता है अज नंगा वाला तारी मार गया बाजी फाइनल मैच का बेस्ट प्लेयर चुनिया गया नंगला वाला तारी और नाली एसपी डांगो की टीम साडे सरदार सरजीत सिंह जी देरका तो जीएम साहब उन्होंने वालों इनामा की जी वंड की है हाँ जी भाई एफसी डांगो जी टीम ने सैकंड प्राइज जितया टूरनामेंट तो पिंड डांगो वाले तो देख सकते साडे सरदार सुरजीत सिंह जी दीपे ने सिर पे बहुत टेंशन सी मेला क्योंकि बारिश भी होंगी रही बहुत टेंशन रखी पर लैडी दीपा जो दिलों मेला करवा रहा परमात्मा साफ सुथरा दिता फिर हाँ सर जी संपर्क बना रहे हाँ जी उधर कोसा जी का लड़का बॉबी इन्हों 1000 रुपया दिता जाने की